ਤੁਹਾਨੂੰ ਅਸੀਂ ਹੁਣ ਲੱਗੇ ਹਾਂ ਦਿਖਾਉਣ ਸਾਰਾ ਸਿੰਘ ਨਾਲ ਕੀਤੀ ਹੋਈ ਇੱਕ ਸਾਡੀ ਵਿਸ਼ੇਸ਼ ਰੇਡੀਓ ਇੰਟਰਵਿਊ ਜਿਹੜੀ ਪ੍ਰਵਾਸੀ ਰੇਡੀਓ 'ਤੇ ਸਵੇਰੇ ਅੱਜ ਕੀਤੀ ਗਈ। ਤਾਂ ਸਾਰਾ ਸਿੰਘ ਜਿਹੜੇ ਸਾਡੇ ਬਰੈਂਪਟਨ ਸੈਂਟਰ ਤੋਂ MPP ਹਨ, NDP ਪਾਰਟੀ ਤੋਂ, ਪਹਿਲਾਂ ਉਹ ਡਿਪਟੀ ਲੀਡਰ ਵੀ ਰਹਿ ਚੁੱਕੇ ਹਾਊਸ ਦੇ ਵਿੱਚ। ਉਹਨਾਂ ਨਾਲ ਇੱਕ ਵਿਸ਼ੇਸ਼ ਗੱਲਬਾਤ ਦੇ ਦੌਰਾਨ ਆਓ ਵਿਚਾਰ ਕਰੀਏ ਕਿ ਬਰੈਂਪਟਨ ਦੇ ਵਿੱਚ ਵੈਕਸੀਨੇਸ਼ਨ ਦੀ ਇਸ ਵੇਲੇ ਕੀ ਸਿਚੁਏਸ਼ਨ ਹੈ। ਸਾਰਾ ਸਿੰਘ ਖੁਦ ਵੀ ਮੇਰੇ ਨਾਲ ਲਾਈਨ 'ਤੇ ਨੇ, ਸਾਡੇ ਬਰੈਂਪਟਨ ਸੈਂਟਰ ਤੋਂ MPP। ਸਾਰਾ ਵੈਲਕਮ ਟੂ ਰੇਡੀਓ ਪ੍ਰਵਾਸੀ ਐਂਡ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਐਂਡ ਥੈਂਕ ਯੂ ਸੋ ਮਚ ਫॉर ਹੈਵਿੰਗ ਮੀ ਔਨ। ਓਕੇ ਸਾਰਾ, ਅੱਜ ਇੱਕ ਸੈਂਟਰ ਖੁੱਲ੍ਹਣ ਜਾ ਰਿਹਾ ਬਰੈਂਪਟਨ ਦੇ ਵਿੱਚ ਮਾਸ ਵੈਕਸੀਨੇਸ਼ਨ ਵਾਸਤੇ। ਸੋ ਆਈ ਇੰਟਰਵਿਊਡ ਮੇਅਰ ਆਫ ਬਰੈਂਪਟਨ ਮਿਸਟਰ ਪੈਟਰਿਕ ਬਰਾਊਨ। ਬੜੇ ਉਹ ਪਰੇਸ਼ਾਨ ਸੀ, ਫਰਸਟ੍ਰੇਟਡ ਸੀਗੇ ਕਿ 70,000 ਦੀ ਉਹ ਕਹਿੰਦੇ ਸਾਡੀ ਕਪੈਸਿਟੀ ਹੈ ਬਰੈਂਪਟਨ ਦੇ ਵਿੱਚ ਵੈਕਸੀਨੇਸ਼ਨ ਦੀ ਇੱਕ ਦਿਨ ਦੀ, ਲੇਕਿਨ 1200-1300 ਤੋਂ ਵੱਧ ਕਹਿੰਦੇ ਸਾਨੂੰ ਕੋਟਾ ਨਹੀਂ ਮਿਲਦਾ ਪਿਆ। ਤਾਂ ਮੈਕਸਿਮਮ ਜਿਹੜੀ ਵੈਕਸੀਨੇਸ਼ਨ ਹੋ ਰਹੀ ਹੈ ਉਹ ਅਜੇ 1250 ਦੇ ਕਰੀਬ ਹੋ ਰਹੀ ਹੈ। ਤੇ ਉਹਦੇ 'ਚ ਰੀਜ਼ਨ ਇਹੀ ਹੈ ਕਿ ਇੱਕ ਤਾਂ ਉਹਨਾਂ ਨੂੰ ਡੋਜ਼ਸ ਪ੍ਰੋਪਰ ਨਹੀਂ ਪਹੁੰਚ ਰਹੀਆਂ, ਐਂਡ ਸੈਕਿੰਡ ਥਿੰਗ ਉਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਬਹੁਤ ਜ਼ਿਆਦਾ ਲੋਡ ਹੈ ਬਰੈਂਪਟਨ ਦੇ ਵਿੱਚ। ਜਿਹੜਾ ਹਾਈਐਸਟ ਜਿਹੜਾ ਰੇਟ ਹੈ ਇਨਫੈਕਸ਼ਨ ਦਾ ਉਹ ਸਭ ਤੋਂ ਜ਼ਿਆਦਾ ਅਸੀਂ ਦੇਖ ਰਹੇ ਹਾਂ ਬਰੈਂਪਟਨ 'ਚ ਹੈ। ਸਾਰੇ ਮੇਰੇ ਖਿਆਲ ਓਨਟਾਰੀਓ ਨਹੀਂ, ਕੈਨੇਡਾ ਦੀ ਵੀ ਗੱਲ ਕਰ ਲਈਏ ਤਾਂ ਬਰੈਂਪਟਨ ਨੀਡਸ ਮੋਰ ਐਂਡ ਮੋਰ ਵੈਕਸੀਨੇਸ਼ਨ ਐਜ਼ ਕੰਪੇਅਰ ਟੂ ਅਦਰ ਸਿਟੀਜ਼। ਇਹੀ ਗੱਲ ਨੂੰ ਸਪੋਰਟ ਵੀ ਕੀਤਾ ਤੁਹਾਡੇ ਲੀਡਰ ਨੇ ਐਂਡਰੀਆ ਹਾਵਰਥ। ਇੱਕ ਦਿਨ ਮੇਰੀ ਕਾਫੀ ਲੰਬੀ ਉਹਨਾਂ ਦੀ ਮੈਂ ਇੰਟਰਵਿਊ ਕੀਤੀ ਹੈ ਬਜਟ ਦੇ ਉੱਤੇ ਵੀ, ਬਹੁਤ ਸਾਰੇ ਇਸ਼ੂਜ਼ ਦੇ ਉੱਤੇ। ਉਹਨਾਂ ਨੇ ਵੀ ਬੜਾ ਸਟਰੋਂਗਲੀ ਇਸ ਗੱਲ ਨੂੰ ਸਪੋਰਟ ਕੀਤਾ ਹੈ ਕਿ ਯੈਸ, ਬਰੈਂਪਟਨ ਦੇ ਵਿੱਚ ਜਿਸ ਤਰ੍ਹਾਂ ਦੇ ਕੰਮ ਕਰਨ ਵਾਲੇ ਲੋਕ ਰਹਿੰਦੇ ਹੈ, ਜਿਸ ਤਰ੍ਹਾਂ ਦੀ ਕਮਿਊਨਿਟੀ ਹੈ, ਵਰਕਰਸ ਨੇ ਹਰ ਤਰ੍ਹਾਂ ਦੇ, ਚਾਹੇ ਉਹ ਟਰਾਂਸਪੋਰਟ ਨਾਲ ਜੁੜੇ ਹੋਣ, ਚਾਹੇ ਵੇਅਰ ਹਾਊਸਿਸ ਨਾਲ ਜੁੜੇ ਹੋਣ। ਔਰ ਮੈਨੂੰ ਇੱਕ ਗੱਲ ਹੋਰ ਵੀ ਅੱਛੀ ਵੀ ਲੱਗੀ ਕਿ ਮਿਸਾਗਾ ਦੇ ਮੇਅਰ ਬੌਨੀ ਕਰੋਂਬੀ ਜਿਹੜੇ ਬਾਰ-ਬਾਰ ਕਹਿ ਰਹੇ ਸੀਗੇ ਕਿ ਸਾਨੂੰ ਰੈੱਡ ਜ਼ੋਨ 'ਚ ਪਾਓ, ਗ੍ਰੇ 'ਚੋਂ ਕੱਢੋ, ਬਰੈਂਪਟਨ ਤੋਂ ਅਲੱਗ ਕਰੋ, ਉਹਨਾਂ ਨੂੰ ਵੀ ਅਸੀਂ ਇਹੀ ਪੁੱਛਿਆ ਕਿ ਜੇ ਤੁਹਾਡੇ ਇਨਫੈਕਸ਼ਨ ਰੇਟ ਘੱਟ ਹੈ ਤਾਂ ਫਿਰ ਵੈਕਸੀਨ ਤੁਸੀਂ ਜ਼ਿਆਦਾ ਕਿਉਂ ਮੰਗੋਗੇ? ਕਿ ਬਰੈਂਪਟਨ ਨੂੰ ਜ਼ਿਆਦਾ ਫਿਰ ਵੈਕਸੀਨ ਨਹੀਂ ਮਿਲਣੇ ਚਾਹੀਦੇ? ਐਂਡ ਸੀ ਆਲਸੋ ਸਪੋਰਟਡ ਵੈਰੀ ਸਟਰੋਂਗਲੀ ਕਿ ਯੈਸ, ਉਹ ਵੀ ਇਹ ਗੱਲ ਮੰਨਦੇ ਹੈ ਕਿ ਬਰੈਂਪਟਨ ਨੂੰ ਬਾਕੀਆਂ ਨਾਲੋਂ ਜ਼ਿਆਦਾ ਪ੍ਰਾਇਓਰਿਟੀ ਦੇਣੀ ਚਾਹੀਦੀ ਹੈ, ਕੀਪਿੰਗ ਇਨ ਮਾਈਂਡ ਆਲ ਥੀਸ ਥਿੰਗਸ। ਆਈ ਥਿੰਕ ਸਿਮਿਲਰਲੀ ਤੁਹਾਡੀ ਵੀ ਸੇਮ ਡਿਮਾਂਡ ਹੈ। Absolutely. ਹੁਣ ਜਦ ਅਸੀਂ ਇਸ ਇਸ਼ੂ ਤੇ ਸੋਚ ਕਰਦੇ ਹਾਂ, ਜਿੱਦਾਂ ਤੁਸੀਂ ਬਹੁਤ ਆਰਟੀਕੂਲੇਟਲੀ ਪ੍ਰੈਜ਼ੈਂਟ ਕੀਤਾ ਹੈ ਲਿਸਨਰਸ ਵਾਸਤੇ ਕਿ ਇਸ ਕਮਿਊਨਿਟੀ ਦੇ ਵਿੱਚ ਅਸੀਂ ਇੱਕ ਹੌਟ ਸਪੌਟ ਆ। ਥਰੂ ਆਊਟ ਦ ਪੈਂਡੈਮਿਕ ਸਾਡੇ ਨੰਬਰਸ ਵਰ ਰੈਕੋਰਡ ਹਾਈ, ਨਾਟ ਓਨਲੀ ਪ੍ਰੋਵਿੰਸ ਦੇ ਵਿੱਚ ਬਟ across Canada ਦੇ ਵਿੱਚ ਇੰਨੇ ਹਾਈ ਰੇਟਸ ਆਫ ਇਨਫੈਕਸ਼ਨ ਲੋਕਲਾਈਜ਼ਡ ਇਸ਼ੂ ਹੈ। ਐਂਡ ਸੋ ਜਦ ਅਸੀਂ ਰਿਸਪੌਂਸ ਦੇ ਬਾਰੇ ਸੋਚ ਕਰਦੇ ਹਾਂ, ਗਵਰਨਮੈਂਟ ਨੇ ਥੋੜ੍ਹਾ ਜਿਹਾ ਬਰੈਂਪਟਨ ਦੇ ਨੀਡਸ ਨੂੰ ਨਗਲੈਕਟ ਐਂਡ ਇਗਨੋਰ ਕੀਤੇ ਹੋਏ ਆ ਕਿ ਐਵੀਡੈਂਸ ਕਲੀਅਰਲੀ ਇੰਡੀਕੇਟ ਕਰਦੀ ਹੈ ਕਿ ਐਜ਼ ਅ ਪਰਸੈਂਟੇਜ ਆਫ ਆਰ ਪਾਪੂਲੇਸ਼ਨ ਵੀ ਹੈਵ ਅ ਹਾਇਰ ਰੇਟ ਆਫ ਸਪਰੈਡ। ਐਂਡ ਸੋ ਜਦ ਸੋਲੂਸ਼ਨ ਹੋਣੀ ਚਾਹੀਦੀ ਹੈ, we should have more resources, we should be getting more vaccines to help us stop the spread. Even vaccines they ਗੱਲ ਸੋਚ ਕਰਦੇ ਹਾਂ, but even before this ਜਿਹੜੀ contact tracing ਚਾਹੀਦੀ ਸੀ, ਜਿਹੜੀ rapid testing ਚਾਹੀਦੀ ਸੀ workplaces ਦੇ ਵਿੱਚ, ਉਹਦੇ ਬਾਰੇ ਕੋਈ support ਨਹੀਂ ਮਿਲੀ and ਬਹੁਤ delayed response ਆ। ਸੋ ਹੁਣ ਜਦ ਬਰੈਂਪਟਨ ਕਮਿਊਨਿਟੀ ਦੇ ਵਿੱਚ ਸੋਚ ਕਰਦੇ ਹਾਂ, ਇੰਨੀ ਬੜੀ essential workers ਦਾ population ਆ, ਜਿਹੜੇ ਸਾਡੇ trucking associations ਦੇ ਵਿੱਚ ਕੰਮ ਕਰਦੇ ਆ, warehouses, manufacturing, logistics, even taxi and limo industry ਦੇ ਬਾਰੇ ਸੋਚ ਕਰੋ। This is not fair that our community is not receiving its fair share of vaccines and supports to help us fight COVID-19 here in Brampton. ਜੀ। ਔਰ ਬਰੈਂਪਟਨ ਦੀ ਜਿਹੜੀ ਡੈਮੋਗ੍ਰਾਫੀ ਦੀ ਵੀ ਗੱਲ ਕਰ ਲਈਏ ਸਾਰਾ, ਸਭ ਤੋਂ ਜ਼ਿਆਦਾ ਇਮੀਗ੍ਰੈਂਟਸ ਇੱਥੇ ਆ ਕੇ ਸੈਟਲ ਹੋ ਰਹੇ ਹੈ। ਔਰ ਨੈਚੁਰਲੀ ਹੈ ਕਿਉਂਕਿ ਇਹ ਲੋਕ ਉਹ ਹੈ ਜਿਹੜੇ ਬੈਕ ਹੋਮ ਜਾਣਾ ਵੀ ਪੈਂਦਾ ਇਹਨਾਂ ਨੂੰ ਕਈ ਵਾਰੀ, ਕਿਉਂਕਿ ਰਿਲੇਸ਼ਨ ਦੇ ਪਿੱਛੇ ਕੋਈ ਡੈਥ ਕੇਸ ਹੋ ਗਿਆ, ਕੋਈ ਐਮਰਜੈਂਸੀ ਹੋ ਗਈ। ਸੋ ਦੇਰ ਆਰ ਮਲਟੀਪਲ ਰੀਜ਼ਨਸ। ਆਈ ਥਿੰਕ ਜਿਹੜੀ ਸਾਡਾ ਹਵਾਈ ਅੱਡਾ ਹੈ ਪੀਅਰਸਨ, ਉਹ ਵੀ ਇਹਦੇ 'ਚ ਹੀ ਪੈਂਦਾ, ਪੀਲ ਦੇ ਵਿੱਚ ਹੀ। ਆਈ ਥਿੰਕ ਮਲਟੀਪਲ ਰੀਜ਼ਨਸ ਨੇ। ਸੋ ਪਹਿਲਾਂ ਤਾਂ ਮਾਲਟਨ ਨੂੰ, ਆਪਣੇ ਬਰੈਂਪਟਨ ਨੂੰ ਇੱਕ ਤਰ੍ਹਾਂ ਨਾਲ ਦੇਖਿਆ ਜਾਂਦਾ ਸੀ ਇਸ ਨਜ਼ਰ ਦੇ ਨਾਲ ਕਿ ਸ਼ਾਇਦ ਇਹ ਸਭ ਤੋਂ ਜ਼ਿਆਦਾ ਫੈਲਾ ਰਹੇ ਹੈ, ਜਿਹੜਾ ਸਪਰੈਡਿੰਗ ਇੱਥੋਂ ਹੋ ਰਹੀ ਹੈ। ਲੇਕਿਨ ਜਦੋਂ ਉਹਨਾਂ ਨੂੰ ਅੰਡਰਸਟੈਂਡ ਕਰਨਾ ਪਿਆ, ਮੈਂ ਕਿਹਾ ਬਾਕੀਆਂ ਕਮਿਊਨਿਟੀਜ਼ ਨੂੰ, ਬਾਕੀ ਸਿਟੀਜ਼ ਨੂੰ, ਦੈਨ ਦੇ ਕੁਡ ਰਿਅਲਾਈਜ਼ ਕਿ ਯੈਸ, ਇਹਦੇ ਪਿੱਛੇ ਕੋਈ ਡੀਪ ਰੀਜ਼ਨਸ ਨੇ ਕਿ ਉਹ ਲੋਕ ਨੇ ਜਿਹੜੇ ਫਰੰਟ ਲਾਈਨ ਵਰਕਰ ਦੇ ਤੌਰ ਤੇ ਕੰਮ ਕਰ ਰਹੇ, ਆਪਣੀ ਜਾਨ ਖਤਰੇ 'ਚ ਪਾ ਕੇ ਇਸ ਸਾਡੇ ਸਿਸਟਮ ਨੂੰ ਚਲਾ ਰਿਹਾ ਕੋਵਿਡ-19 ਦੇ ਟਾਈਮ ਤੇ।
Absolutely. When is worker they don't, supply chain to province and country the which interrupt ho sakdi hai. Any body economic impact ho sakdi hai communities nu je workers continue to get sick, and if we have to shut those warehouses and logistics houses down, both body impact hogi. But both reasons ਹੁਣ ਜਦ ਅਸੀਂ historically ਸੋਚ ਕਰਦੇ ਹਾਂ Brampton community ਦੇ ਵਿੱਚ ਸਾਡੀਆਂ healthcare services ਦੇ ਵਿੱਚ investments ਹੋਈਆਂ ਨਹੀਂ ਹੈਗੀਆਂ ਜਿੱਦਾਂ ਹੋਣੀਆਂ ਚਾਹੀਦੀਆਂ ਸੀਆਂ. And so ਇਹਦੇ ਬਾਰੇ ਵੀ ਸੋਚਿਆ ਕਿ if you have more people who are getting sick, this is also putting a strain on the local healthcare resources. ਜਿੱਦਾਂ ਕਹਿੰਦੇ ਆ ਇੱਕ hospital ਹੈ ਸਾਡੇ city ਦੇ ਵਿੱਚ, ਅਸੀਂ opposition members, we've been fighting for another hospital and to increase the funding to our local healthcare system so that we can have the capacity to fight. Also ਸਾਡੇ housing ਦੇ ਬਾਰੇ ਸੋਚ ਹੋਣੀ ਚਾਹੀਦੀ ਹੈ ਕਿ both multi-generational homes ਦੇ ਵਿੱਚ ਰਹਿੰਦੇ ਆ because housing ਦੇ ਵਿੱਚ investments ਨਹੀਂ ਹੋਈਆਂ, affordable housing ਦੇ ਵਿੱਚ investments ਨਹੀਂ ਹੋਈਆਂ. So absolutely right, and it's a multifaceted issue in the city, and both factors contribute ਕਰਦੇ ਹਨ. ਪਰ ਜੇ ਅਸੀਂ public health measures implement ਕਰੋਗੇ ਇਸ root issues ਨੂੰ address ਕਰਨੇ ਨੂੰ, ਜਿੱਦਾਂ ਕਹਿੰਦੇ ਇੱਕ equity lens apply ਕਰਨੀ ਚਾਹੀਦੀ ਹੈ policy response ਨੂੰ, ਫਿਰ ਇਹ actually understand ਹੋਊਗਾ ਕਿ ਇਸ community ਕਾਹਤੇ disproportionately impact ਹੋਈ ਹੈ and ਉਸ factors ਨੂੰ address ਕਰੀਏ. Okay, ਜੇ ਅਸੀਂ understand ਕਰਦੇ ਹਾਂ ਕਿ both high population of essential workers ਹਨ ਜਿਹੜੇ essentially benefit ਕਰਦੇ ਆ economy ਨੂੰ, ਇਹਨਾਂ ਨੂੰ ਬਚਾਉਣਾ ਚਾਹੀਦਾ ਹੈ. And ਤਾਂ ਹੀ mayor not only Patrick Brown but also Bonnie Crombie ਨੇ ਵੀ ਕਿਹਾ ਹੈ and ਦੂਜੇ mayors ਨੇ ਕਿਹਾ ਹੈ ਕਿ ਜੇ ਇੱਕ paid sick days implement ਕਰ ਸਕਦੇ हैं इस workers वास्ते, ਇਹਨਾਂ ਦਾ ਵੀ ਥੋੜਾ ਜਿਹਾ life ਬਚਾ ਸਕਦੇ हैं and spread stop ਕਰਦੇ हैं workplaces ਦੇ ਵਿੱਚ, but also ਆਪਣੇ families ਦੇ ਵਿੱਚੋਂ ਕਿ ਇਹ safely isolate ਹੋ ਸਕਦੇ हैं and also ਇਹਨਾਂ ਨੂੰ time off ਮਿਲੂਗੀ, ਜਿਹਦਾ ਇਹਨਾਂ worry ਨਹੀਂ ਹੈਗਾ ਕਿ ਕਿੱਦਾਂ ਅਸੀਂ rent pay ਕਰੂੰਗੇ ਜਾਂ ਕਿੱਥੇ ਤੇ groceries ਆਉਂਗੇ. ਇਹ ਜਿਹੇ public health measures ਚਾਹੀਦੇ हैं ਕਮਿਊਨਿਟੀਆਂ ਦੇ ਵਿੱਚ ਜਿੱਦਾਂ evidence clearly indicate ਕਰਦੀ ਹੈ ਕਿ hotspot and why that spread is happening there. Wonderful. Thank you Sara. I think ਜਿੱਥੇ ਅੱਗ ਲੱਗੀ ਹੋਵੇ ਤੇ ਫਾਇਰ ਬ੍ਰਿਗੇਡ ਦੀ ਲੋੜ ਵੀ ਉੱਥੇ ਜ਼ਿਆਦਾ ਹੈ, ਜਿੱਥੇ ਸਾਰਾ ਕੁਝ ਠੀਕ ਹੈ ਉੱਥੇ ਸਾਨੂੰ ਕਿਉਂ ਲੋੜ ਹੈ ਬਾਰ-ਬਾਰ ਫਾਇਰ ਬ੍ਰਿਗੇਡ ਭੇਜਣ ਦੀ. ਉਹਨੂੰ ਅਗਰ ਕੰਪੈਰੀਜ਼ਨ ਕਰਕੇ ਦੇਖੀਏ ਕਿ ਜੇ ਬਰੈਂਪਟਨ ਨੂੰ ਸਾਰੇ ਮੰਨ ਰਹੇ ਹੈ ਕਿ ਸਭ ਤੋਂ ਜ਼ਿਆਦਾ ਮੋਸਟ ਜਿਹੜਾ ਹਾਈਐਸਟ ਜਿਹੜਾ ਇਨਫੈਕਸ਼ਨ ਰੇਟ ਅਗਰ ਬਰੈਂਪਟਨ ਦੇ ਵਿੱਚ ਹੈ, ਪੋਜ਼ਿਟਿਵਿਟੀ ਰੇਟ ਅਗਰ ਬਰੈਂਪਟਨ ਤੇ ਹੈ, ਤੇ ਕਿਉਂ ਨਾ ਫਿਰ ਬਰੈਂਪਟਨ ਨੂੰ ਪਹਿਲਾਂ ਬਚਾਇਆ ਜਾਵੇ. ਜੇ ਬਰੈਂਪਟਨ ਬਚੇਗਾ, ਬਰੈਂਪਟਨ ਦੇ ਲੋਕ ਸਪਰੈਡ ਨਹੀਂ ਕਰਨਗੇ, ਡੈਫੀਨਿਟਲੀ ਦੂਜੇ ਇਲਾਕਿਆਂ ਦੇ ਵਿੱਚ ਇਹਦਾ ਕੋਈ ਇੰਪੈਕਟ ਨਹੀਂ ਪਏਗਾ. I think everybody understands. Let's see and let's hope ਕਿ ਜਦੋਂ ਹੁਣ ਵੈਕਸੀਨ ਜ਼ਿਆਦਾ ਆਉਣਗੇ ਔਰ proportionately ਕਿੰਨੇ ਕੁ ਜ਼ਿਆਦਾ ਬਰੈਂਪਟਨ ਨੂੰ ਮਿਲਦੇ ਆ. Mayor is saying ਕਿ they are ready, they have capacity of 70,000 vaccination daily. Absolutely. ਹੁਣ ਜਦ ਸੋਚ ਕਰਦੇ ਆ the need in our community, ਜਿੱਦਾਂ ਅਸੀਂ ਹੁਣ ਕਿਹਾ ਹੈ very clearly essential workers in ਸਾਡੇ community ਦੇ ਵਿੱਚ, aging population ਹੈ, ਜਿਹੜੇ seniors long term care ਤੇ connected ਨਹੀਂ ਹੋਏ ਤੇ ਆਪਣੇ community ਦੇ ਵਿੱਚ ਰਹਿੰਦੇ, ਉਹ ਵੀ ਉਹਨਾਂ ਦਾ ਵੀ ਚਾਹੀਦਾ ਹੈ vaccine. And so ਜਦ ਸੋਚ ਕਰਦੇ ਆ ਕਿ even in the last pilot program ਜਿਹੜੀਆਂ ਦੇ pharmacies the program ਕੀਤਾ ਹੋਇਆ government ਨੇ, ਅੱਜ ਤੱਕ ਉਹਨਾਂ ਨੇ appeal ਨੂੰ exclude ਕੀਤਾ ਹੋਇਆ. ਇਹ ਜਿਹੇ approaches this leaves the city behind. So ਤਾਂ ਹੀ ਅਸੀਂ hopeful ਹਾਂ ਕਿ government community ਦੀ ਗੱਲ ਸੁਣੂਗੀ ਕਿ ਜਿੱਥੇ Brampton ਦੇ ਵਿੱਚ every resource ਜਿੱਦਾਂ possible ਆ ਇਹ deploy ਕਰਨੀ ਚਾਹੀਦੀ ਹੈ. And that means including us in the pharmacy pilot program. That means looking at mobile vaccination clinics. So ਜਿਹਨਾਂ ਦੇ ਕੋਲ family doctor ਨਹੀਂ ਹੈਗਾ ਉਹਨਾਂ ਨੂੰ ਵੀ clinics ਤੇ ਜਾ ਕੇ vaccine ਮਿਲ ਸਕਦੀ ਹੈ. Right now ਉਹ strategy is very sloppy and unclear to a lot of people. Got the vaccine milugi ਕੀ priority ਕੌਣ priority ਦੇ line ਦੇ ਵਿੱਚ and got ਸਾਡੀ community ਦੇ ਵਿੱਚ ਜਦ ਸਾਨੂੰ ਪਤਾ ਹੈ we need to be vaccinating 70,000 people a day, why aren't we getting the supply to be able to reach those targets? Both concerning. And so I think resources ਹੈਗੀ provincial government ਨੂੰ, federal government ਨੇ both assistance, there are billions of dollars of assistance ਦਿੱਤਾ ਹੋਇਆ ਹੈ ਕਿ ਜਿਹੜੀਆਂ ਦੀ ਇਹ ਜਿਹੀਆਂ strategies and public health measures ਚਾਹੀਦੀਆਂ ਸੀ communities ਦੇ ਵਿੱਚ ਇਹਨਾਂ ਨੂੰ implement ਕਰਨੇ ਨੂੰ. But the most concerning of this all is that
conservative government, Doug Ford, ne choose kita investments karne nu to not make these investments, to not help us get the vaccines that we need to not use every resource possible to help us stop the spread. This is the government's choice in responding to the pandemic. The evidence is clear, the data is clear, the doctors, the mayors, public health experts are all being very clear about what is needed. It doesn't make sense why the government is not acting on that advice. Okay. Thank you, Sara. I think it was a very, very difficult time. और अजय भी सारा डिफिकल्ट टाइम ओवर नहीं होया जब तक वैक्सीन लग नहीं जाणगे सारे लोग इम्यून नहीं हो जाणगे कदी भी ये जरा मुड़ तो खतरा बार बार मंडरांदा रहेगा स्प्रैडिंग दा बार बार ये वैक्सीन बार बार इस जरा वायरस ਨੂੰ ਅਟੈਕ ਕਰਦਾ ਰਹੇਗਾ लेकिन आओ रल मिल के थोड़ा एक तो रूल्स ਨੂੰ भी फॉलो करिए जो साडे हथ वस है जो पब्लिक तौर ਦੇ ਉੱਤੇ ਇੰਸਟਰਕਸ਼ਨ ਦਿੱਤੀਆਂ ਜਾਂਦੀਆਂ ਸਰਕਾਰ ਵੱਲੋਂ ਉਹਨਾਂ ਨੂੰ ਪਲੀਜ਼ ਫੋਲੋ ਕਰਦੇ ਰਹੋ ਲੇਕਿਨ ਯੈਸ ਆਪਣੀ ਆਵਾਜ਼ ਨੂੰ ਜ਼ਰੂਰ ਬੁਲੰਦ ਕਰੋ ਸਰਕਾਰ ਤੱਕ ਆਵਾਜ਼ ਜ਼ਰੂਰ ਪਹੁੰਚਾਓ ਕਿ ਬਰੈਂਪਟਨ ਨੂੰ ਮੇਰੇ ਖਿਆਲ ਦੇ ਵਿੱਚ ਸਭ ਤੋਂ ਜ਼ਿਆਦਾ ਔਰ ਸਭ ਤੋਂ ਫਾਸਟ ਵੈਕਸੀਨੇਸ਼ਨ ਦੀ ਲੋੜ ਹੈ ਰਿਸੋਰਸਿਸ ਦੀ ਲੋੜ ਹੈ ਚਾਹੇ ਫਿਰ ਉਹ ਹਸਪੀਟਲ ਹੋਵੇ ਲੌਂਗ ਟਰਮ ਹੈਲਥ ਕੇਅਰ ਦੀ ਗੱਲ ਹੋਵੇ ਇਮੀਡੀਏਟਲੀ ਸਾਨੂੰ ਉਹਦੀ ਲੋੜ ਹੈ ਸਾਰਾ ਥੈਂਕ ਯੂ ਸੋ ਮਚ ਔਰ ਤੋਂ ਜਲਦੀ ਤੁਹਾਡੇ ਨਾਲ ਫਿਰ ਗੱਲ ਕਰਾਂਗੇ ਐਨੀਥਿੰਗ ਯੂ ਵਾਂਟ ਟੂ ਐਡ ਐਟ ਦ ਐਂਡ No, Jarur, thank you so much. And Jarur, as a member in Brampton Centre, issues मैं legislature ਦੇ ਵਿੱਚ ਚਾਹੁੰਦੀ ਰਹਿੰਦੀ ਹਾਂ and ਜੇ ਤੁਹਾਡੀ ਕੋਈ ਲੋੜ ਹੋਵੇ ਕਿ ਤੁਹਾਡੇ ਵਾਸਤੇ ਕੋਈ ਸੇਵਾ ਕਰ ਸਕਦੇ ਹਾਂ don't hesitate to contact the office. ਸਾਡਾ ਨੰਬਰ ਹੈਗਾ 9054541233 and ਜ਼ਰੂਰ ਅਸੀਂ ਜਿਹੜੀ fight continue ਕਰੂੰਗੇ on behalf of Bramptonians and ਬਹੁਤ important ਕਿ ਜਿੱਦਾਂ ਤੁਸੀਂ ਕਿਹਾ public health measures follow ਕਰੋ and please stay safe out there. Oh, 905-454-1233. If you have any question, any suggestion, any advice, any opinion, call her office 905-454-1233. Sarah, thank you so much. Thank you so much, Ji, and Sat Sri Akal Ji, and be well, everyone. Thank you so much.